ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਕੰਬਾਈਨ ਮਾਲਕ ਵੀਰੋ, ਅੱਜ 29 ਤਰੀਕ ਆਪਾਂ ਮਾਨਸਾ ਕਚਹਿਰੀ ਦੇ ਵਿੱਚ, 28 ਤਰੀਕ ਮਾਨਸਾ ਕਚਹਿਰੀ ਦੇ ਵਿੱਚ ਲਗਭਗ 100 ਮਸ਼ੀਨ ਲੈ ਕੇ ਗਏ ਹਾਂ। ਤੰਗ ਹੋਏ ਕਿ ਆਪਣੇ ਦੇ ਜੋ SMS ਦਾ ਜੋ ਸਿਸਟਮ ਲਾਗੂ ਕਰਿਆ ਇਹ ਆਪਾਂ ਨਹੀਂ ਲਵਾਉਣਾ। ਆਪਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ, ਨੁੱਕੜ ਮੀਟਿੰਗਾਂ ਕਰਕੇ ਜਾਗਰਤ ਕੀਤਾ ਸੀਗਾ, ਚੈਨ ਬਣਾਈ ਸੀ, ਸੰਬੰਧਿਤ ਤਹਿਸੀਲਦਾਰ ਨੂੰ ਆਪਾਂ ਮੰਗ ਪੱਤਰ ਦਿੱਤੇ ਸੀਗੇ, ਇਹਨਾਂ ਨੇ ਤਾਹਾਂ ਨਹੀਂ ਪਹੁੰਚਾਏ। ਜੇ ਪਹੁੰਚਾਏ ਤਾਂ ਆਪਣੀ ਸੁਣਵਾਈ ਨਹੀਂ ਹੋਈ। ਅੱਜ ਅਸੀਂ DC ਸਾਹਿਬ ਨੂੰ ਮਿਲੇ ਹਾਂ ਤਾਂ ਉਹਨਾਂ ਨੇ ਸਾਨੂੰ ਕਿਹਾ 10 ਦਿਨ ਸਾਨੂੰ ਹੋਰ ਦਿਓ, ਅਸੀਂ ਤੁਹਾਡੀ ਗੱਲ ਤਾਹਾਂ ਪਹੁੰਚਾਵਾਂਗੇ। ਅੱਛਾ, ਹੁਣ 10 ਦਿਨ ਤਾਂ ਚਲੋ ਆਪਾਂ ਵੇਟ ਕਰਾਂਗੇ। ਜਦੋਂ ਉੱਥੋਂ ਵਾਪਸ ਆਏ ਹਾਂ ਆਪਾਂ 11ਵੇਂ 12ਵੇਂ ਦਿਨ ਇੱਕ ਆਪਾਂ ਹੋਰ ਰਤੂਆ ਜਿਹੜਾ ਆਪਣੇ ਨਾਮ ਪੱਖ 'ਚ ਇਹਨਾਂ ਨੇ ਦਿੱਤਾ ਆਪਾਂ ਨੂੰ ਕੋਈ ਆਪਣਾ ਸੁਨੇਹਾ, ਅਤੇ ਫਿਰ ਆਪਾਂ ਜ਼ਿਲ੍ਹੇ ਬਾਈ ਜ਼ਿਲ੍ਹੇ ਮਸ਼ੀਨਾਂ ਨਾਲ ਰੋਡਾਂ ਜਾਮ ਕਰਾਂਗੇ। ਆਪਾਂ SMS ਨਹੀਂ ਲਵਾਉਣਾ। ਕੰਬਾਈਨ ਯੂਨੀਅਨ ਜ਼ਿੰਦਾਬਾਦ, ਕੰਬਾਈਨ ਯੂਨੀਅਨ ਜ਼ਿੰਦਾਬਾਦ, ਕੰਬਾਈਨ ਯੂਨੀਅਨ ਜ਼ਿੰਦਾਬਾਦ। ਹਾਂਜੀ ਬਾਈ ਜੀ, ਇੱਕ ਪ੍ਰਸ਼ਾਸਨ ਨੂੰ ਹੋਰ ਗੱਲ ਕਹਿਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕਹਿੰਦਾ ਅਸੀਂ ਤੁਹਾਡੀਆਂ ਮਸ਼ੀਨਾਂ ਫੜ ਲਾਂਗੇ, ਉਹਨਾਂ ਨੂੰ ਇੱਕ ਕਹਿਣਾ ਚਾਹੁੰਦਾ ਵੀ ਹਿੱਕ ਦੇ ਜ਼ੋਰ ਨਾਲ ਚਲਾਵਾਂਗੇ, ਜਿੱਥੇ ਜ਼ੋਰ ਲਾਉਣਾ ਲਾ ਲਓ, ਐਂ ਨਾ ਸਮਝੇ ਮਸ਼ੀਨ ਪੋਲੇ ਪੈਰੀ ਫੜ ਲਓ, ਹਿੱਕ 'ਚ ਗੋਲੀ ਮਾਰ ਕੇ ਭਵਾਂ ਲਿਆਇਓ, ਉਹ ਨਹੀਂ ਮਸ਼ੀਨ ਅਸੀਂ ਆਉਣ ਦਿੰਦੇ। ਇਹ ਗੱਲ ਗੌਰ ਕਰ ਲੈਣ ਮੇਰੇ ਵੀਰਾਂ ਨੂੰ ਬੇਨਤੀ ਹੈ, ਜਿਹਨੇ SMS ਲਵਾਇਆ ਅਤੇ ਜਿਹਨੇ ਨਹੀਂ ਲਵਾਇਆ ਵੀ ਬਾਈ ਜੀ ਉਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਲੱਗ ਜਾਏ ਵੀ ਜੇ ਆ ਜੱਟ ਆਪਦੀ ਆਈ 'ਤੇ ਆ ਕੇ ਕੁਛ ਵੀ ਕਰ ਸਕਦੇ ਆ।